ਸਤਿ ਸ਼੍ਰੀ ਅਕਾਲ ਜੀ। ਸਵੈਗ ਦੇਸੀ YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਸਾਡੀ ਰੈਸਪੀ ਹੈ ਉਹ ਸਰਦੀ ਦੇ ਮੌਸਮ ਦੇ ਵਿੱਚ ਆਮ ਜ਼ੁਕਾਮ ਸਰਦੀ ਜਾਂ ਮਤਲਬ ਕਫ ਵਗੈਰਾ ਦਾ ਪ੍ਰੋਬਲਮ ਆਉਂਦੀ ਹੈ ਉਹਦੇ ਲਈ ਅਸੀਂ ਤਿਆਰ ਕੀਤੀ ਹੈ, ਜਿਹੜੀ ਕਿ ਬੜੀ ਪੁਰਾਣੀ ਰੈਸਪੀ ਹੈ ਤੇ ਅਸੀਂ ਅੱਜ ਕੱਲ ਦਵਾਈਆਂ ਵੱਲ ਜ਼ਿਆਦਾ ਜ਼ੋਰ ਦਿੰਦੇ ਆ ਤੇ ਘਰੇਲੂ ਨੁਸਖੇ ਘੱਟ ਵਰਤਦੇ ਆ। ਉਹ ਹੈਗੀ ਹੈ ਜੀ ਗੁੜ ਤੇ ਆਪਣਾ ਸੁੰਡ ਦੀ ਰੈਸਪੀ। ਤੇ ਇਹ ਅਸੀਂ ਕੀਤਾ ਤਿਆਰ ਤੇ ਇਹਨੂੰ ਤਿਆਰ ਕਿਸ ਤਰ੍ਹਾਂ ਕੀਤਾ ਤੇ ਇਹ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਆਪਣਾ ਬੈਲ ਆਈਕਨ ਦਬਾਓ ਤਾਂ ਕਿ ਸਾਡੀਆਂ ਰੈਸਪੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ 250 ਗ੍ਰਾਮ ਦੇ ਲਗਭਗ ਆਪਾਂ ਗੁੜ ਲਿਆ। ਇਹ ਬਦਾਮ ਨੇ, ਬਦਾਮ ਨੂੰ 2 ਪੀਸ ਜਿੱਦਾਂ ਆਪਾਂ ਕੱਟ ਲਿਆ ਤੇ ਇਹ 2 ਟੇਬਲ ਸਪੂਨ ਜਿਹੜੇ ਆਪਾਂ ਸੁੰਡ ਜਿਸ ਆਪਣਾ ਜਿੰਜਰ ਪਾਊਡਰ ਤੇ ਇਹ ਹੈਗੀ ਜਵੈਣ ਤੇ ਇਹਨੂੰ ਅਸੀਂ ਆਪਣਾ ਪੈਨ ਜਿਹੜਾ ਜੀ ਉੱਪਰ ਰੱਖ ਦਿੱਤਾ ਗਰਮ ਹੋਣ ਲਈ। ਇਹਦੇ ਵਿੱਚ ਘਿਓ ਪਾਵਾਂਗੇ ਤੇ ਫਿਰ ਆਪਾਂ ਗੁੜ ਤੇ ਸੁੰਡ ਤਿਆਰ ਕਰਾਂਗੇ। ਜਿਹੜੇ ਗੁੜ ਤੇ ਸੁੰਡ ਅਸੀਂ ਬਣਾਉਣ ਲੱਗੇ ਆ ਇਹ ਆਪਣਾ ਸਰਦੀ ਕਫ ਤੇ ਆਪਣਾ ਉਹਦੇ ਲਈ ਖਾਂਸੀ ਵਗੈਰਾ ਦੇ ਲਈ ਬਹੁਤ ਅੱਛੀ ਹੈ। ਤੇ ਇਹ ਜਿਹੜੇ ਨੇ ਆਪਾਂ ਨੂੰ ਜਿਹੜੇ ਪਹਿਲਾਂ ਪੁਰਾਣੇ ਸਾਡੇ ਜਿਹੜੇ ਘਰੇਲੂ ਨੁਸਖੇ ਹੈਗੇ ਨੇ ਇਹਨਾਂ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਜੇ ਕਿਸੇ ਨੂੰ ਖਾਂਸੀ ਵਗੈਰਾ ਜਾਂ ਕੋਲਡ ਸਰਦੀ ਦੀ ਸ਼ਿਕਾਇਤ ਹੈ ਤਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ। ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਪੁਰਾਣੀਆਂ ਨੇ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤਾਂ ਸਾਡੇ ਮਦਰ ਵਗੈਰਾ ਸਭ ਇਦਾਂ ਬਣਾ ਕੇ ਦਿੰਦੇ ਹੁੰਦੇ ਸੀ। ਜੇ ਕਿਸੇ ਨੂੰ ਸਰਦੀ ਲੱਗ ਜੇ, ਘਿਓ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਪਾਵਾਂਗੇ ਜਵੈਣ। ਜਵੈਣ ਸਾਡੀ ਜਿਹੜੀ ਹੈ ਉਹ ਰੈੱਡ ਹੋ ਗਈ ਹੈ। ਉਹਦੇ ਵਿੱਚ ਅਸੀਂ ਜਿੰਜਰ ਪਾਊਡਰ ਸੁੰਡ ਜਿਹੜੀ ਹੈ ਉਹਨੂੰ ਪਾ ਦਾਂਗੇ। ਬੜੀ ਸੋਹਣੀ ਖੁਸ਼ਬੂ ਆ ਰਹੀ ਹੈ ਔਰ ਇਹਦੀ ਖੁਸ਼ਬੂ ਜਿਹੜੀ ਹੈ ਉਹ ਤੁਹਾਡੇ ਆਂਢ ਗੁਆਂਢ ਸਾਰੇ ਜਾਏਗੀ ਔਰ ਸਭ ਨੂੰ ਪਤਾ ਲੱਗੇਗਾ ਵੀ ਇਹਨਾਂ ਦੇ ਘਰ ਜਿਹੜਾ ਗੁੜ ਸੁੰਡ ਬਣ ਰਿਹਾ। ਇਹ ਗੁੜ ਪਾਤਾ ਜੀ ਅਸੀਂ। ਬੜੀ ਸੌਖੀ ਰੈਸਪੀ ਹੈ ਜਿਹੜੀ ਕਿ ਆਪਾਂ ਝਟਪਟ ਤਿਆਰ ਕਰ ਸਕਦੇ ਹਾਂ। ਇਹ ਜੀ ਪੂਰਾ ਕੈਲਸ਼ੀਅਮ ਆਇਰਨ ਵਗੈਰਾ ਦੀ ਭਰਪੂਰ ਹੈ ਤੇ ਜਿਹੜਾ ਇਹ ਆਪਣਾ ਸਾਡਾ ਇਹ ਗੁੜ ਤਿਆਰ ਹੋਏਗਾ ਇਹ ਗਰਮ ਗਰਮ ਖਾ ਕੇ ਤੇ ਨਾਲ ਜੇ ਦੁੱਧ ਪੀ ਕੇ ਤੇ ਪੀ ਲਿਆ ਜਾਵੇ ਤਾਂ ਜਿਹੜਾ ਆਰਾਮ ਹੈ ਬਹੁਤ ਜਲਦੀ ਆਉਂਦਾ। ਫਲੇਮ ਘੱਟ ਹੀ ਰੱਖਾਂਗੇ ਤੇ ਗੁੜ ਨੂੰ ਲਗਾਤਾਰ ਹਿਲਾਉਂਦੇ ਰਹਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪਿਘਲ ਜਾਏ। ਖਾਂਸੀ ਜ਼ੁਕਾਮ 'ਚ ਜਦੋਂ ਖਾਣਾ ਵੈਸੇ ਵੀ ਇਹ ਜਿਹੜਾ ਬੜਾ ਟੇਸਟੀ ਲੱਗਦਾ। ਪਹਿਲਾਂ ਤਕਰੀਬਨ ਸਾਰੇ ਘਰਾਂ 'ਚ ਬਣਾਉਂਦੇ ਸੀ ਸਰਦੀਆਂ ਵਿੱਚ। ਹੁਣ ਲੋਕ ਜਿਹੜੇ ਨੇ ਉਹ ਇਹੋ ਜਿਹੀਆਂ ਚੀਜ਼ਾਂ ਖਾਂਦੇ ਨਹੀਂ।
ਗੁੜ ਜਿਹੜਾ ਪਿਘਲ ਚੱਲਿਆ। ਗੁੜ ਪਿਘਲ ਗਿਆ। ਇਹਦੇ ਵਿੱਚ ਜਿਹੜੀਆਂ ਅਸੀਂ ਇਹ ਬਦਾਮ ਦੀਆਂ ਗਿਰੀਆਂ ਕੱਟ ਕੇ ਰੱਖੀਆਂ ਨੇ ਉਹ ਪਾ ਦਾਂਗੇ। ਗਿਰੀਆਂ ਤੁਸੀਂ ਵੱਧ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਤੇ ਜੇ ਨਾ ਪਾਣੀਆਂ ਹੋਣ, ਵੈਸੇ ਜੇ ਆਮ ਬਣਾਉਣਾ ਹੋਵੇ ਤੇ ਆਪਾਂ ਉਹਦੇ 'ਚ ਮੂੰਗਫਲੀ ਦੀ ਗਿਰੀ ਪਾ ਸਕਦੇ ਹਾਂ। ਜੇ ਤੁਸੀਂ ਨਹੀਂ ਪਾਉਣੀਆਂ ਤੇ ਨੀਰਾ ਉਸੇ ਤਰ੍ਹਾਂ ਹੀ ਬਿਨਾਂ ਉਹਦੇ ਬਦਾਮ ਦੇ ਬਣਾ ਸਕਦੇ ਹੋ। ਲੋ ਜੀ, ਸਾਡਾ ਜਿਹੜਾ ਹੈ ਜੀ ਗੁੜ ਤੇ ਸੁੰਡ ਜਿਹੜੀ ਉਹ ਤਿਆਰ ਹੋ ਗਈ ਹੈ। ਬਸ ਇਸ ਨੂੰ ਆਪਾਂ ਗਰਮ ਜਿਹੜਾ ਉਹ ਖਾ ਕੇ ਤੇ ਨਾਲ ਦੁੱਧ ਪੀਓ ਤੇ ਸਰਦੀ ਤੋਂ, ਜ਼ੁਕਾਮ ਤੋਂ ਤੇ ਖਾਂਸੀ ਤੋਂ ਬੜਾ ਰਾਹਤ ਮਿਲਦੀ ਹੈ। ਤੇ ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਦਾ ਗੁੜ ਬਣਾ ਕੇ ਤੇ ਘਰ ਰੱਖੋ। ਜਦੋਂ ਖਾਣਾ ਹੋਵੇ ਜਿਹੜਾ ਉਸ ਨੂੰ ਤੁਸੀਂ ਗਰਮ ਕਰੋ ਤੇ ਖਾ ਲਓ, ਜਾਂ ਫਿਰ ਠੰਡਾ ਵੀ ਖਾ ਸਕਦੇ ਆ। ਇਹ ਲਓ ਜੀ, ਸਾਡੇ ਜਿਹੜੇ ਹੈ ਜਿਸ ਦੀ ਬੜੀ ਖੁਸ਼ਬੂ ਬਹੁਤ ਜ਼ਿਆਦਾ ਆ ਰਹੀ ਹੈ ਔਰ ਬਹੁਤ ਵਧੀਆ ਟੇਸਟੀ ਬਣਿਆ। ਤੇ ਸਾਡਾ ਜਿਹੜਾ ਚੈਨਲ ਹੈ ਉਹ ਜੋ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ। ਤੇ ਅਸੀਂ ਇਸ ਤਰ੍ਹਾਂ ਦੀਆਂ ਹੀ ਵਧੀਆ ਵਧੀਆ ਰੈਸਪੀਆਂ ਲੈ ਕੇ ਫਿਰ ਤੁਹਾਨੂੰ ਮਿਲਦੇ ਰਹਾਂਗੇ।